ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਲਵਿੰਦਰ ਸਿੰਘ, ਪਿੰਡ ਸਾਨੀ, ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਹਾਂ। ਮੈਂ ਪਿਛਲੇ 10 ਸਾਲਾਂ ਤੋਂ ਗੰਨੇ ਦੀ 60 ਏਕੜ ਦੀ ਖੇਤੀ ਕਰਦਾ ਹਾਂ। ਪਿਛਲੇ ਸਾਲ ਮੈਂ ਲੈਂਪਕਣ ਕੰਪਨੀ ਦਾ ਪਲੋਅ ਖਰੀਦਿਆ ਸੀ। ਪਲੋਅ ਖਰੀਦ ਕੇ ਇਸ ਖੇਤ ਦੇ ਵਿੱਚ ਇਸਤੇਮਾਲ ਕੀਤਾ। ਤੁਸੀਂ ਆਪ ਦੇਖ ਸਕਦੇ ਹਾਂ ਇਸ ਖੇਤ ਦੇ ਵਿੱਚ ਗੰਨੇ ਦੀ ਉਪਜ, ਗੰਨੇ ਦੀ ਹਾਈਟ ਅਤੇ ਘਾਹ ਵੀ ਬਹੁਤ ਘੱਟ ਹੋਇਆ ਹੈ। ਇਹਦੇ ਨਾਲ ਹੀ ਇਧਰਲੀ ਸਾਈਡ 'ਤੇ ਮੈਂ ਨਹੀਂ ਫੇਰਿਆ ਸੀ ਪਲੋਅ। ਤੁਸੀਂ ਆਪ ਦੇਖ ਸਕਦੇ ਹਾਂ ਗੰਨੇ 'ਚ ਘਾਹ ਵੀ ਜ਼ਿਆਦਾ ਹੋਇਆ ਅਤੇ ਡਿੱਗਿਆ ਵੀ ਬਹੁਤ ਆ, ਉੱਚਾ ਹਾਈਟ ਵੀ ਘੱਟ ਹੋਇਆ ਜੀ। ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਲੈਂਪਕਣ ਕੰਪਨੀ ਦਾ ਪਲੋਅ ਖਰੀਦੋ ਅਤੇ ਵੱਧ ਤੋਂ ਵੱਧ ਮੁਨਾਫਾ ਕਮਾਓ ਆਪਣੀ ਕੋਈ ਵੀ ਫਸਲ ਦਾ। ਜ਼ਰੂਰੀ ਨਹੀਂ ਕਿ ਗੰਨੇ ਦਾ ਜੀ, ਤੁਸੀਂ ਕੋਈ ਵੀ ਫਸਲ ਦਾ ਵੱਧ ਤੋਂ ਵੱਧ ਮੁਨਾਫਾ ਕਮਾ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਮਿੱਟੀ ਨੂੰ ਪਲਟੀ ਕਰਦੇ ਹਾਂ ਉਸ ਦੀ ਉਪਜ ਵੱਧਦੀ ਹੈ ਜੀ, ਘੱਟਦੀ ਨਹੀਂ ਹੈਗੀ ਜੀ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਲੈਂਪਕਣ ਕੰਪਨੀ ਦਾ ਪਲੋਅ ਖਰੀਦੋ ਅਤੇ ਵੱਧ ਤੋਂ ਵੱਧ ਮੁਨਾਫਾ ਕਮਾਓ ਜੀ। ਸਤਿ ਸ਼੍ਰੀ ਅਕਾਲ।